मैं कुछ चंगे काम किए सी जिदा सिला मैनू चमकीला मिलिया बिकॉज़ मैं इम्तियाज अली दी बहुत बड़ी फैन सी मतलब मैनू ना बॉलीवुड दे विचों सिर्फ यही डायरेक्टर वधिया लगदे सी वैसे जे सुन लैण होरां ने मैनू काम भी नहीं देना बट इम्तियाज सर तां मैं मतलब भी जिन्हां नू भी देख के मैनू इदां हुंदा हुंदा सी भी इक वारी मैं इन्हां नू मिल लां जो मेनू कॉल आई सी मैं बिलीव ही नहीं सी होया क्योंकि थोनू पता आर्टिस्टां नू बहुत कॉल्स आउंदियां कि फलानी फिल्म बन रही है वो बन रही है ते आपां नू यकीन भी नहीं आउंदा हुंदा ते उस तो बाद जो मैनू आया कि मैं फलाना करैक्टर कर रही हाँ सोनिया वाला करैक्टर कर रही हाँ ते सब तो जिहड़ी घैंट गल सी ओह इह सी कि ए आर रहमान सर दे म्यूजिक च गाउणा ओ गॉड इक होर वड्डा ड्रीम है इह ते ड्रीम है मतलब जिहड़ा स्टूडियो है जिथे मैं गई सी देख रही सी लोक ना उन्होंने मतलब बिल्डिंग नाल ही फोटोज कर करके आ रहे सी सेल्फियां कि आर रहमान सर दी बिल्डिंग ते मैं उहदे अंदर एंटर हुई मैं उत्थे जाके उन्होंने सामने गाया मैं मतलब सारा लाइफ दे विच फर्स्ट टाइम उत्थे नर्वस हुई हूँ मेरा नहीं तो इन्ना वड्डा एक्सपीरियंस है मैं इन्ना काम किया मैं बहुत छोटी हुंदी सी मैं उदों तो स्टेजां करन लग गई सी मैं कदे नर्वस नहीं सी हुई पर वो मेरी फर्स्ट मोमेंट सी जदों ए आर रहमान सर बाहर बैठे सी इम्तियाज सर बैठे सी दलजीत जी बैठे सी ते होर बहुत लोग बैठे सी ना ते मैं अंदर डब कर रही सी गाने अच्छा ते मैनू पता है भी उस टाइम मेरे ते की बीत रही सी ओ गॉड लेकिन फिर भी कोई कोई उन्होंने बाद चो जदों हो गई सारी कंप्लीट हो गई डबिंग गाने हो गए उस तो बाद उन्होंने कुछ क्या कुछ कॉम्प्लीमेंट कुछ बोले एक्चुअली जदों साडी फर्स्ट मीटिंग हुई सी ना मैं उन्होंने चंडीगढ़ दे विच ही मिली सी मैं सीधा यूके तो आई सी शूट तो ते मैं एयरपोर्ट तो सीधा उन्होंने मिलन गई सी ते इदां ही मेरे लोअर टी शर्ट पाई हुई सी ते जदों इम्तियाज सर एंटर होए ते पहला तो मैनू यकीन ही नहीं सी हो रहा मैं उन्होंने वाल ही देख रही सी है ना उन्होंने मतलब जो मैं क्या कहें भी मैंने ना आपका यूट्यूब पे देखे हैं सारे आपने जो अखाड़े किया आपने जो काम किया आपने जो मूवीज की है वो देख के आए हाँ जी मैनू कहते भी हमारा जो करैक्टर है ना सोनिया कहते वो आप ही हो हमें ज्यादा वर्क करने की जरूरत नहीं है आपके ऊपर है ना तो मेरे लिए एक सब तो वड्डी मोमेंट सी भी ਤੁਸੀਂ ਜਿਹੜੇ ਬੰਦੇ ਨੂੰ ਹਨਾ ਦੇਖਿਆ ਸ਼ੁਰੂ ਤੋਂ ਜਿਹਦੇ ਤੁਸੀਂ ਫੈਨ ਹੋ ਉਹ ਤੁਹਾਡੀ ਪ੍ਰੇਜ਼ ਕਰ ਰਹੇ ਨੇ ਇਟਸ ਹਿਊਜ ਤੇ ਈਵਨ ਜਦੋਂ ਮੈਂ ਸ਼ੂਟ ਵੀ ਕੀਤਾ ਸਾਰਾ ਉਹ ਹਮੇਸ਼ਾ ਆਲਵੇਜ਼ ਮੇਰੀ ਪ੍ਰੇਜ਼ ਕਰਦੇ ਹੁੰਦੇ ਸੀ ਕੀ ਬਾਤ ਹੈ ਜਦੋਂ ਵੀ ਉਹਨਾਂ ਨੇ ਕਰਨਾ ਬਟ ਆਪਣੇ ਕੰਮ ਨੂੰ ਲੈ ਕੇ ਉਹ ਇੰਨੇ ਕੁ ਸੀਰੀਅਸ ਸੀਗੇ ਉਹਨਾਂ ਨੇ ਮੇਰੇ ਤੋਂ ਨਿਸ਼ਾ ਤਾਂ ਪਲੇ ਹੀ ਨਹੀਂ ਨਾ ਕਰਵਾਇਆ ਉਹਨਾਂ ਨੇ ਮੇਰੇ ਤੋਂ ਸੋਨੀਆ ਹੀ ਪਲੇ ਕਰਵਾਇਆ ਸੋਨੀਆ ਹੀ ਦੇਖੀ ਸਾਨੂੰ ਵੀ ਔਰ ਇਹੀ ਤੁਹਾਡੇ ਕੀ ਕਹਿੰਦੇ ਆ ਇੱਕ ਚੰਗੇ ਐਕਟਰ ਦੀ ਕਾਮਯਾਬੀ ਹੁੰਦੀ ਹੈ ਕਿ ਜੋ ਪੋਰਟਰੇ ਕਰਨਾ ਚਾਹੁੰਦਾ ਆਡੀਅੰਸ ਨੇ ਉਹੀ ਦੇਖਿਆ ਨਹੀਂ ਤੇ ਅਸੀਂ ਤੁਹਾਨੂੰ ਇੰਨੀ ਫਿਲਮਸ 'ਚ ਦੇਖ ਚੁੱਕੇ ਹਾਂ ਸਾਨੂੰ ਟੈਂਡੈਂਸੀ ਹੈ ਤੁਹਾਨੂੰ ਦੇਖਣ ਦੀ ਬਟ ਸਾਨੂੰ ਨਹੀਂ ਦਿਖੇ ਨਿਸ਼ਾ ਬਾਨੂੰ ਨਹੀਂ ਦਿਖੇ ਸਾਨੂੰ ਸੋਨੀਆ ਹੀ ਦਿਖ ਰਹੀ ਸੀ ਉਸ ਕੈਰੇਕਟਰ ਦੇ ਵਿੱਚੋਂ ਐਂਡ ਵੀ ਫੀਲ ਰੀਅਲੀ ਰੀਅਲੀ ਪ੍ਰਾਊਡ ਥੈਂਕ ਯੂ ਤੇ ਅੱਛਾ ਸਮੀਰ ਜੀ ਤੁਹਾਨੂੰ ਪੁੱਛਣਾ ਚਾਹੂੰਗੀ ਤੁਸੀਂ ਇੱਕ ਦੂਸਰੇ ਨੂੰ ਰੇਟਿੰਗ ਦੇਣੀ ਹੈ 0 to 10 ਦੇ ਵਿੱਚ ਵੀ ਫਨ ਕਿੰਨਾ ਫਨ ਮੀਟਰ ਤੇ ਜੇ ਤੁਸੀਂ ਇੱਕ ਦੂਸਰੇ ਨੂੰ ਰੇਟਿੰਗ ਦੇਣੀ ਹੋਏ ਕਿੰਨੇ ਕੁ ਫਨ ਪਰਸਨੈਲਿਟੀਜ਼ ਹੋ ਤੁਸੀਂ ਨਿਸ਼ਾ ਜੀ ਨੂੰ ਰੇਟ ਕਰਨਾ ਨਿਸ਼ਾ ਜੀ ਤੁਹਾਨੂੰ ਰੇਟ ਕਰਨਗੇ ਦੱਸੋ ਜੀ ਕਿੰਨੇ ਕੁ ਨੰਬਰ ਦਓਗੇ 6 ਇਹ ਤਾਂ ਬਹੁਤ ਘੱਟ ਨਹੀਂ ਹੈ ਮੈਂ ਹਾਂ ਉਹ ਤਾਂ ਦੱਸਣ ਲੱਗੀ ਸੀ ਬਿਕੋਜ਼ ਮੇਰਾ ਨੇਚਰ ਇੰਨਾ ਡਿਫਰੈਂਟ ਹੈ ਅਸੀਂ ਜਦੋਂ ਇਕੱਠੇ ਜਾਂਦੇ ਹਾਂ ਨਾ ਮੈਂ ਸਮੀਰ ਨੂੰ ਬਹੁਤ ਬੋਰ ਕਰਦੀ ਹਾਂ ਅੱਛਾ ਕਿਉਂਕਿ ਮੇਰਾ ਦੇਖੋ ਬਾਹਰ ਘੁੰਮਣ ਦਾ ਕੋਈ ਐਡਾ ਨਹੀਂ ਹੈ ਹਨਾ ਇੰਟਰਸਟ ਜਦੋਂ ਅਸੀਂ ਕਿਤੇ ਵੀ ਜਾਂਦੇ ਹਾਂ ਜਿਵੇਂ ਈਵਨ ਅਸੀਂ ਆਸਟ੍ਰੇਲੀਆ ਇਕੱਠੇ ਗਏ ਸੀ ਇਹਨਾਂ ਦਾ ਏਅਰਪੋਰਟ ਤੋਂ ਹੀ ਸ਼ੁਰੂ ਹੋ ਜਾਂਦਾ ਵੀਡੀਓਜ਼ ਬਣਾਉਣੀਆਂ ਹਰ ਚੀਜ਼ ਨੂੰ ਇੰਜੋਏ ਕਰਨਾ ਫੂਡ ਨੂੰ ਇੰਜੋਏ ਕਰਨਾ ਸਨੈਪਚੈਟ ਮੈਨੂੰ ਕਹਿਣਗੇ ਮੈਨੂੰ ਇਰੀਟੇਟ ਕਰਨਗੇ ਮੈਂ ਸੁੱਤੀ ਹੋਊਂਗੀ ਮੈਨੂੰ ਕਹਿਣਗੇ ਉੱਠੀ ਉੱਠ ਕੇ ਮੇਰੀ ਵੀਡੀਓ ਬਣਾਈ ਮੈਂ ਖਾਣਾ ਖਾ ਰਿਹਾ ਤੇ ਜੇ ਤੁਸੀਂ ਮੇਰਾ ਦੇਖੋ ਮੇਰਾ ਇਹ ਹੁੰਦਾ ਵੀ ਕੰਮ ਖਤਮ ਹੋਇਆ ਰੂਮ 'ਚ ਜਾਣਾ ਸੌਣਾ ਹਾਂ ਮੈਨੂੰ ਕਹਿਣਗੇ ਆਪਾਂ ਸ਼ਾਪਿੰਗ ਕਰਨ ਚੱਲਦੇ ਮੈਂ ਕਹਿੰਦਾ ਮੈਂ ਕੀ ਕਰਨ ਜਾਣਾ ਨਹੀਂ ਮੈਂ ਨਹੀਂ ਜਾਣਾ ਟੀਸ਼ਾ ਜੀ ਯੂ ਆਰ 1 in a million ਕਿਉਂਕਿ ਕੁੜੀਆਂ ਜੋ ਸ਼ਾਪਿੰਗ ਨੂੰ ਇੰਨਾ ਪਸੰਦ ਨਾ ਕਰਦੇ ਹੁਣ ਘੁੰਮਣ ਨੂੰ ਪਸੰਦ ਨਾ ਕਰਦੇ ਉਹਨਾਂ ਦਾ ਬਹੁਤ ਹੀ ਮਤਲਬ ਰੇਅਰ ਫੀਨੋਮੀਨਾ ਹੈ ਬਿਲਕੁਲ ਸ਼ਾਪਿੰਗ ਮੈਂ ਕਰਦੀ ਹਾਂ ਦੇਖੋ ਮੇਰਾ ਪਰ ਇਹ ਹੁੰਦਾ ਵੀ ਜਦੋਂ ਮੈਂ ਕੁਛ ਲੈਣਾ ਇਹਨਾਂ ਦਾ ਇਹ ਹੁੰਦਾ ਵੀ ਲੈਣਾ ਨਹੀਂ ਵੀ ਨਾ ਘੁੰਮ ਜਾਣਾ ਜੀ ਘੁੰਮ ਮਤਲਬ ਮੈਨੂੰ ਕਹਿੰਦੇ ਤੂੰ ਸੌਣਾ ਹੀ ਹੈ ਕੀ ਕਰਨਾ ਹੀ ਹੈ ਇੱਥੇ ਐਕਚੁਅਲੀ ਜਦੋਂ ਆਪਾਂ ਕੋਈ ਚੀਜ਼ ਲੈਣੀ ਹੁੰਦੀ ਹੈ ਨਾ ਆਪਾਂ ਨੂੰ ਕਈ ਵਾਰ ਨਹੀਂ ਮਿਲਦੀ ਜੇ ਤੁਸੀਂ ਰੈਂਡਮਲੀ ਕਿਸੇ ਮਾਰਕੀਟ 'ਚ ਕਿਤੇ ਵੀ ਤੁਸੀਂ ਜਾ ਰਹੇ ਹੋ ਤਾਂ ਤੁਹਾਨੂੰ ਕੋਈ ਚੀਜ਼ਾਂ ਇਦਾਂ ਦੀਆਂ ਮਿਲ ਜਾਂਦੀਆਂ ਤਾਂ ਫਿਰ ਉਹ 'ਚ ਹਰਜ ਵੀ ਕੀ ਹੈ ਨਾ ਸ਼ਾਪਿੰਗ ਤਾਂ ਮੈਂ ਇੰਨੀ ਕਰਦੀ ਹਾਂ ਮੈਂ ਮਤਲਬ ਜਦੋਂ ਕਿਤੇ ਜਾਂਦੀ ਹਾਂ ਨਾ ਮੇਰਾ ਇੱਕ ਬੈਗ ਐਕਸਟਰਾ ਮੈਂ ਉੱਥੋਂ ਬਾਏ ਕਰਦੀ ਹਾਂ ਹਾਂ ਉਹਨੂੰ ਭਰ ਕੇ ਇਵਨ ਮੈਂ ਮੇਰੇ ਗਵਾਂਢੀਆਂ ਦਾ ਮੇਰੀ ਮੇਡ ਦਾ ਮੇਰੀ ਮੰਮੀ ਦੀਆਂ ਸਹੇਲੀਆਂ ਦਾ ਸਾਰਿਆਂ ਲਈ ਕਰਦੀ ਹਾਂ ਸ਼ਾਪਿੰਗ ਪਰ ਉਹ ਮੇਰਾ ਇੱਕ ਡੇ ਹੁੰਦਾ ਵੀ ਮੈਂ ਅੱਜ ਸ਼ਾਪਿੰਗ ਚੱਲੀ ਹਾਂ ਇਹਨਾਂ ਦਾ ਇਹ ਹੁੰਦਾ ਵੀ ਅੱਜ ਆਪਾਂ ਆ ਗਏ ਆਪਾਂ ਚਲੋ ਜੀ 9 ਵਜੇ ਫ੍ਰੀ ਹੋਏ ਆ ਸ਼ੂਟ ਤੋਂ ਕੀ ਕਰਨਾ ਚਲੋ ਆਪਾਂ ਕਿਤੇ ਘੁੰਮ ਕੇ ਆਈਏ ਮੈਂ ਦੇਖੋ ਕਲੱਬਿੰਗ ਨਹੀਂ ਕਰਦੀ ਮੈਂ ਕਲੱਬ 'ਚ ਅੱਜ ਤੱਕ ਕਦੇ ਨਹੀਂ ਗਈ ਮੈਂ 2-3 ਵਾਰੀ ਗਈ ਹਾਂ ਉਹ ਮੈਂ ਉਸ ਟਾਈਮ ਗਈ ਹਾਂ ਜਦੋਂ ਮੇਰਾ ਸ਼ੋਅ ਹੁੰਦਾ ਓਕੇ ਤੇ ਮੈਨੂੰ ਇੰਨਾ ਬਕਵਾਸ ਲੱਗਿਆ ਕਿ 12 ਵਜੇ ਤੋਂ ਬਾਅਦ ਉੱਥੇ ਸ਼ੋਅ ਸ਼ੁਰੂ ਹੋਣਾ ਤੇ ਮੈਨੂੰ ਉਦੋਂ ਨੀਂਦ ਆ ਜਾਣੀ